ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੋਸਟ ਐਮੀ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਸ਼ੋਅ ਦਾ ਟੈਲੈਂਟ ਕੈਫੇ ਤੁਹਾਡੇ ਆਪਣੇ ਚੈਨਲ ਡੇਲੀ ਖਬਰ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਇਸ ਸ਼ੋਅ ਦੇ ਵਿੱਚ ਆਪਾਂ ਤੁਹਾਨੂੰ ਵੱਖ ਵੱਖ ਨਿਊਜ਼ੀਲੈਂਡ ਦੀਆਂ ਪਰਸਨੈਲਿਟੀਜ਼ ਦੇ ਨਾਲ ਮਿਲਾਉਂਦੇ ਹਾਂ ਤੇ ਅੱਜ ਮੈਂ ਤੁਹਾਨੂੰ ਇੱਕ ਐਸੀ ਪਰਸਨੈਲਿਟੀ ਦੇ ਨਾਲ ਮਿਲਾਉਣ ਲੱਗਾ ਵਾਂ ਜੀ ਜਿਹੜੀ ਬਾਕੀ ਸਾਰਿਆਂ ਨਾਲੋਂ ਹਟ ਕੇ ਆ। ਇਹ ਪਰਸਨੈਲਿਟੀ ਜੀ ਗੋਲਡ ਮੈਡਲਿਸਟ ਆ ਇੰਡੀਆ ਤੋਂ, ਕਿਹਦੇ ਵਿੱਚ ਕੀਰਤਨ ਦੇ ਵਿੱਚ, ਤੇ ਇਹਨਾਂ ਨੇ 6 ਸ਼ਬਦ ਜਿਹੜੇ ਆਲਰੇਡੀ ਰਿਕਾਰਡ ਕਰ ਚੁੱਕੇ ਆ ਟੀ ਸੀਰੀਜ਼ ਕੰਪਨੀ ਦੇ ਨਾਲ। ਤੇ ਇਹੋ ਜਿਹੀ ਪਰਸਨੈਲਿਟੀ ਨੂੰ ਤੁਹਾਡੇ ਨਾਲ ਰੂਬਰੂ ਕਰਾਉਂਦੇ ਆ, ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਜੀ। ਬਹੁਤੀ ਦੇਰੀ ਨਾ ਕਰਦੇ ਹੋਏ ਮੈਂ ਤੁਹਾਡੇ ਨਾਲ ਮਿਲਾਉਣਾ ਹੈ ਜੀ ਸਰਦਾਰ ਪਰਮਿੰਦਰ ਸਿੰਘ ਜੀ ਨੂੰ। ਪਰਮਿੰਦਰ ਸਿੰਘ ਜੀ ਤੁਹਾਡਾ ਸਵਾਗਤ ਹੈ ਜੀ ਸਾਡੇ ਸ਼ੋਅ ਟੈਲੈਂਟ ਕੈਫੇ ਦੇ ਵਿੱਚ। ਬਹੁਤ ਬਹੁਤ ਥੈਂਕ ਯੂ ਜੀ ਟਾਈਮ ਕੱਢਣ ਵਾਸਤੇ। ਥੈਂਕ ਯੂ ਜੀ। ਮੈਂ ਗੱਲਬਾਤ ਕਰਨਾ ਚਾਹਾਂਗਾ ਤੁਹਾਡੇ ਪੁਰਾਣੇ ਸਫ਼ਰ ਬਾਰੇ, ਤੇ ਕਿੱਥੋਂ ਸ਼ੁਰੂਆਤ ਕੀਤੀ ਜਾਂ ਕਿਵੇਂ ਤੁਸੀਂ ਫੀਲਡ ਦੇ ਵਿੱਚ ਆਏ। ਹਾਂਜੀ, ਐਕਚੁਅਲ ਦੇ ਵਿੱਚ ਮੈਂ ਬੜੇ ਬਚਪਨ ਦੇ ਵਿੱਚ ਮੇਰੇ ਮਾਤਾ ਪਿਤਾ ਥੋੜੇ ਬਾਣੀ ਨਾਲ ਜੁੜੇ ਹੋਏ ਸੀ। ਅੱਛਾ ਜੀ। ਤੇ ਉਹ ਹੁਣ ਤੱਕ ਵੀ ਜਿੱਦਾਂ ਬਾਣੀ ਪੜ੍ਹਦੇ ਨੇ, ਹਨਾ, ਹਾਂਜੀ, ਸਿੱਖੀ ਜੀਵਨ। ਤੇ ਮੇਰੇ ਡੈਡੀ ਨੂੰ ਕੀਰਤਨ ਸੁਣਨ ਦਾ ਕਰਨ ਦਾ ਬੜਾ ਸ਼ੌਂਕ ਹੁੰਦਾ ਸੀ। ਹਾਂਜੀ। ਤੇ ਸ਼ੁਰੂਆਤ ਫਿਰ ਮੈਂ ਉਹਨਾਂ ਨੂੰ ਦੇਖ ਕੇ ਸੁਰ ਦੀ ਲਗਨ ਉਹਨਾਂ ਦੀ ਲੱਗ ਗਈ ਸੀ। ਅੱਛਾ ਜੀ। ਤੇ ਉਹਨਾਂ ਤੋਂ ਬਾਅਦ ਫਿਰ ਛੋਟੀ ਉਮਰ ਦੇ ਵਿੱਚ ਆਪਣੇ ਜਸਵੰਤ ਸਿੰਘ ਭਵਰਾ ਸਾਹਿਬ ਮੇਰੇ ਟੀਚਰ ਰਹੇ ਨੇ। ਅੱਛਾ ਜੀ। ਸਰਪੰਚ ਸਿੰਘ ਜੀ, ਹਨਾ, ਜਤਿੰਦਰਪਾਲ ਜੀ, ਇਹਦਾ ਸਾਰੇ ਮੇਰੇ ਟੀਚਰ ਰਹੇ ਨੇ ਜਿਨ੍ਹਾਂ ਨੇ ਮੈਨੂੰ ਸਿਖਾਇਆ। ਅੱਛਾ ਜੀ। ਤੇ ਉਸ ਤੋਂ ਬਾਅਦ ਫਿਰ ਪਹਿਲਾਂ ਵੀ ਗਾਣੇ ਵੀ ਗਾਉਂਦੇ ਰਹੇ ਹਾਂ। ਅੱਛਾ ਜੀ। ਤੇ ਫਿਰ ਜ਼ਿਆਦਾ ਸਪੋਰਟ ਉਸ ਵੇਲੇ ਜਵੱਦੀ ਗੁਰਦੁਆਰਾ ਸਾਹਿਬ ਅਸਨ ਕੀਰਤਨ ਤੇ ਸੰਗਤਾਂ ਨੇ ਬੁਲਾਉਣਾ, ਜਿਹੜੇ ਸਾਡੇ ਸੀਨੀਅਰ ਵੀਰ ਭਰਾ ਹੁੰਦੇ ਸਨ ਮੇਰੇ ਨਾਲ ਸਿੱਖਦੇ ਸਨ, ਤੇ ਵੱਡੇ ਉਹਨਾਂ ਨੇ ਫਿਰ ਚਾਅ ਦੇ ਨਾਲ ਬੁਲਾ ਲੈਣਾ ਕਿ ਤੂੰ ਕੀਰਤਨ ਕਰ ਜਾ, ਤੂੰ ਸ਼ਬਦ ਪੜ੍ਹ, ਤੂੰ ਗਾਣਾ ਗਾ। ਇੱਦਾਂ ਕਰਦੇ ਕਰਦੇ ਇੱਕ ਥੋੜ੍ਹਾ ਥੋੜ੍ਹਾ ਸਿੱਖਣ ਦੀ ਲਗਨ ਤੇ ਚਾਅ ਪੈਦਾ ਹੋਇਆ। ਤੇ ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਜੀ ਤੁਹਾਡੇ ਬੈਕਗ੍ਰਾਉਂਡ ਦੀ, ਸਾਡੇ ਸਰੋਤੇ ਵੀ ਜਾਣਨਾ ਚਾਹੁੰਦੇ ਤੇ ਮੈਂ ਵੀ ਜਾਣਨਾ ਚਾਹੁੰਦਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ? ਹਾਂਜੀ, ਮੇਰਾ ਜਿਹੜਾ ਘਰ ਹੈਗਾ ਉਹ ਲੁਧਿਆਣੇ। ਅੱਛਾ ਜੀ। ਹਾਂਜੀ, ਠੀਕ ਆ ਜੀ। ਤੇ ਪਰਮਿੰਦਰ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਨੂੰ ਬਚਪਨ ਤੋਂ ਹੀ ਇਸ ਚੀਜ਼ ਦਾ ਸ਼ੌਂਕ ਸੀ, ਪਰ ਸਕੂਲਿੰਗ ਦੇ ਵਿੱਚ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ? ਉਦੋਂ ਤੁਹਾਡਾ ਇੰਟਰਸਟ ਇਸ ਪਾਸੇ ਜ਼ਿਆਦਾ ਹੁੰਦਾ ਸੀ ਕਿ ਜਾਂ ਤੁਹਾਡਾ ਰੁਝਾਨ ਇਸ ਪਾਸੇ ਜ਼ਿਆਦਾ ਹੁੰਦਾ ਸੀ? ਹਾਂਜੀ, ਸਕੂਲ ਟਾਈਮ ਦੇ ਵਿੱਚ ਵੀ ਮੈਂ ਗਾਉਣ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਸੀ। ਅੱਛਾ ਜੀ। ਐਕਚੁਅਲ ਦੇ ਵਿੱਚ ਮੈਂ ਤਬਲਾ ਵੀ ਸਿੱਖਿਆ। ਹਾਂਜੀ। ਤੇ ਵੋਕਲ ਵੀ ਸਿੱਖਿਆ ਟੀਚਰ ਤੋਂ, ਤੇ ਕਲਾਸੀਕਲ ਵੀ ਸਿੱਖਿਆ। ਤੇ ਜਿੱਦਾਂ ਜਦੋਂ ਕਲਾਸੀਕਲ ਆ ਜਾਂਦਾ ਲਾਈਟ ਵਗੈਰਾ ਆਪੀ ਬੰਦਾ ਗਾ ਲੈਂਦਾ, ਤੇ ਤਬਲੇ ਦੀ ਨੌਲੇਜ ਹੋਣੀ ਜ਼ਰੂਰੀ ਸੀ। ਤੇ ਜਦੋਂ ਮੈਂ ਸਕੂਲ ਦੇ ਵਿੱਚ ਜਾਂਦਾ ਸੀ ਨਾਲ ਨਾਲ ਮੈਂ ਤਬਲਾ ਵੀ ਪਲੇ ਕਰਦਾ ਸੀਗਾ। ਉੱਥੇ ਜਦੋਂ ਕੁੜੀਆਂ ਨੇ ਪ੍ਰੇਅਰ ਦੇ ਵਿੱਚ ਗਾਉਣਾ ਨਾਲ, ਤੇ ਤੁਸੀਂ ਨਾਲ ਉਦੋਂ ਨਾਲ ਤਬਲੇ ਦੀ ਸੇਵਾ ਕਰਦੇ? ਹਾਂਜੀ। ਤੇ ਉਸ ਤੋਂ ਬਾਅਦ ਫਿਰ ਕੋਈ ਫੰਕਸ਼ਨ ਉਹਨਾਂ ਦਾ ਸਪੈਸ਼ਲ ਪਾਰਟਿਸਿਪੇਟ ਮੇਰੇ ਤੋਂ ਕਰਾਉਣਾ ਉਹਨਾਂ ਨੇ, ਤੇ ਕੰਪੀਟੀਸ਼ਨ ਜਿੱਤਦੇ ਰਹਿੰਦੇ ਸੀ। ਸਕੂਲ ਤੋਂ ਹੀ ਚੱਲ ਪਿਆ ਸੀ ਜ਼ਿਆਦਾਤਰ। ਅੱਛਾ ਜੀ। ਸ਼ਬਦ ਕੀਰਤਨ ਦੇ ਵਿੱਚ ਵੀ ਹੁੰਦਾ ਸੀਗਾ ਕੰਪੀਟੀਸ਼ਨ, ਤੇ ਗਾਣਿਆਂ ਦੇ ਵਿੱਚ ਫੋਕ ਵੇ ਦੇ ਵਿੱਚ ਵੀ ਹੁੰਦਾ ਸੀਗਾ। ਹਾਂਜੀ। ਤੇ ਜਿਵੇਂ ਕਿ ਮੈਂ ਆਪਣੇ ਸਰੋਤਿਆਂ ਨੂੰ ਦੱਸਣਾ ਚਾਹਾਂਗਾ ਜੀ, ਪਰਮਿੰਦਰ ਸਿੰਘ ਜੀ ਜਿਹੜੇ ਇੰਡੀਆ ਦੀ ਜੇ ਮੈਂ ਗੱਲ ਕਰਾਂ ਤੇ ਇੰਡੀਆ ਤੋਂ ਗੋਲਡ ਮੈਡਲਿਸਟ ਵੀ ਰਹਿ ਚੁੱਕੇ ਨੇ ਜੀ, ਉਹਦੇ ਬਾਰੇ ਥੋੜਾ ਆਪ ਚਾਨਣਾ ਪਾਉਣਗੇ। ਜਿਵੇਂ ਕਿ ਮੈਨੂੰ ਪਤਾ ਹੈ ਜੀ ਤੁਸੀਂ ਗੋਲਡ ਮੈਡਲਿਸਟ ਰਹਿ ਚੁੱਕੇ ਇੰਡੀਆ ਤੋਂ, ਉਹਦੇ ਬਾਰੇ ਕੁਝ ਸਾਡੇ ਸਰੋਤਿਆਂ ਨੂੰ ਦੱਸੋ ਜੀ। ਹਾਂਜੀ ਭਾਜੀ, ਇੱਦਾਂ ਆ ਵੀ ਇੱਕ ਕੰਪੀਟੀਸ਼ਨ ਹੋਇਆ ਸੀਗਾ ਰਿਐਲਿਟੀ ਸ਼ੋਅ, ਜਿਵੇਂ ਤੁਸੀਂ ਸੁਣੇ ਦੇਖੇ ਹੋਣਗੇ। ਹਾਂਜੀ। ਤੇ ਉਹ ਕੀਰਤਨ ਦਾ ਇੱਕ ਰਿਐਲਿਟੀ ਸ਼ੋਅ ਹੋਇਆ ਸੀ ਜਿਹਦਾ ਨਾਮ ਸੀ ਭੋਲੋ ਭੋਲੋ ਨੇ ਕੀਰਤਨੀਆਂ। ਅੱਛਾ ਜੀ। ਤੇ ਉਹ ਭਾਈ ਦਵਿੰਦਰ ਸਿੰਘ ਸੋਢੀ ਜੋ ਦਲਜੀਤ ਦੁਸਾਂਝ ਜੀ ਦੇ ਮਾਮਾ ਜੀ, ਤੇ ਉਹਨਾਂ ਨੇ ਕਰਵਾਇਆ ਸੀਗਾ ਉਹ, ਤੇ ਉਹਦੇ ਵਿੱਚ ਮੈਨੂੰ ਸੰਗਤਾਂ ਦਾ ਮਾਣ ਬਖਸ਼ਿਸ਼ ਪ੍ਰਾਪਤ ਹੋਈ ਆ, ਤੇ ਬਹੁਤ ਸਾਰਾ ਇਨਾਮ ਸੰਗਤਾਂ ਦੇ ਵਿੱਚ ਨਾਮ ਹੀ ਉੱਥੋਂ ਜ਼ਿਆਦਾ ਬਣਿਆ। ਹਾਂਜੀ, ਕਾਫੀ ਪ੍ਰਸਿੱਧ ਸ਼ੋਅ ਸੀ ਜੀ ਉਹ, ਮਤਲਬ ਕਾਫੀ ਲੋਕਾਂ ਨੂੰ ਜੇ ਆਪਾਂ ਕਹੀਏ ਕਿ ਕਿਸੇ ਸਾਡੇ ਧਾਰਮਿਕ ਪਾਸੇ ਦੇ ਨਾਲ ਜੋੜਨ ਵਾਸਤੇ ਸ਼ੋਅ ਦਾ ਬਹੁਤ ਵੱਡਾ ਹੱਥ ਸੀ ਉਸ ਟਾਈਮ ਦੇ ਉੱਤੇ ਭਲੋ ਭਲੋ ਦੇ ਕੀਰਤਨੀਆਂ ਤੇ। ਤੇ ਈਵਨ ਉਹ ਸ਼ੋਅ ਦਾ ਜਿਹੜਾ ਥੀਮ ਟਾਈਟਲ ਵੀ ਸੀ ਉਹ ਵੀ ਭਾਈ ਦਵਿੰਦਰ ਸਿੰਘ ਸੋਢੀ ਨੇ ਆਪ ਹੀ ਗਾਇਆ ਸੀ। ਹਾਂਜੀ। ਤੇ ਉਸ ਤੋਂ ਬਾਅਦ ਮੈਨੂੰ ਇਹ ਵੀ ਪਤਾ ਲੱਗਾ ਹੈ ਜੀ ਤੁਹਾਨੂੰ ਕਿ ਟੀ ਸੀਰੀਜ਼ ਵਾਲਿਆਂ ਨੇ ਕੰਟਰੈਕਟ ਵੀ ਦਿੱਤਾ ਸੀ, ਤੁਸੀਂ ਉਹਨਾਂ ਦੇ ਥਰੂ ਇੱਕ ਆਪਣਾ ਅੱਗੇ ਰਿਕਾਰਡ ਵੀ ਕੀਤਾ ਸੀ। ਹਾਂਜੀ, ਟੀ ਸੀਰੀਜ਼ ਦੇ ਵਿੱਚ ਆਪਣਾ ਇੱਕ ਪੂਰੇ 6 ਸ਼ਬਦਾਂ ਦੀ ਸੀਡੀ ਆਈ ਸੀ। ਹਾਂਜੀ। ਤੇ ਜਿਹਦੇ ਵਿੱਚ ਮੈਂ 6 ਸ਼ਬਦ ਗਾਏ ਸੀ, ਤੇ ਉਸ ਤੋਂ ਪਹਿਲਾਂ ਵੀ ਗੱਲ ਹੋਈ ਸੀ ਉਹਨਾਂ ਦੇ ਨਾਲ ਰਿਕਾਰਡ ਕਰਨ ਦੀ, ਪਰ ਫਿਰ ਮੈਂ ਇੰਗਲੈਂਡ ਚਲੇ ਗਿਆ, ਇੰਗਲੈਂਡ ਤੋਂ ਆ ਕੇ ਫਿਰ ਅਸੀਂ ਇੱਥੇ ਰਿਕਾਰਡ ਕੀਤਾ। ਅੱਛਾ ਜੀ। ਚਲੋ ਹੁਣ ਇੰਡੀਆ ਦੇ ਸਫ਼ਰ ਨੂੰ ਪਿੱਛੇ ਛੱਡਦੇ ਹੋਏ ਆਪਾਂ ਨਿਊਜ਼ੀਲੈਂਡ ਦੀ ਗੱਲ ਕਰਦੇ ਹਾਂ ਜੀ। ਨਿਊਜ਼ੀਲੈਂਡ ਤੁਸੀਂ ਕਿਹੜੇ ਸਾਲ ਦੇ ਵਿੱਚ ਆਏ ਜੀ? ਮੈਂ 2016 ਦੇ ਵਿੱਚ ਆਇਆ ਸੀਗਾ ਜੀ। ਅੱਛਾ ਜੀ। ਤੇ ਜਦੋਂ ਤੁਸੀਂ ਨਿਊਜ਼ੀਲੈਂਡ ਵਿੱਚ ਜੀ ਆ ਰਹੇ ਸੀ ਜਾਂ ਤੁਸੀਂ ਜਦੋਂ ਆਉਣਾ ਸੀ ਤੁਹਾਡਾ ਜਦੋਂ ਪਲਾਨ ਬਣਿਆ, ਤੁਸੀਂ ਉਹ ਪਹਿਲਾਂ ਸੋਚਿਆ ਸੀ ਕਿ ਮੈਂ ਇੱਥੇ ਆ ਕੇ ਵੀ ਆਪਣੀ ਇਸ ਲਾਈਨ ਨੂੰ ਪਰਸਿਊ ਕਰਨਾ? ਨਹੀਂ, ਪਹਿਲਾਂ ਨਹੀਂ ਮੈਂ ਸੋਚਿਆ ਸੀ। ਐਕਚੁਅਲ ਦੇ ਵਿੱਚ ਪਹਿਲਾਂ ਤਾਂ ਮੇਰਾ ਇਰਾਦਾ ਸੀ ਜਾਣ ਦਾ ਹੀ, ਫਿਰ ਚਲੋ ਮਹਾਰਾਜ ਨੇ ਪਤਾ ਨਹੀਂ ਕਿੱਦਾਂ ਦਾ ਸਬੱਬ ਬਣਾਇਆ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕਾਫੀ ਟਾਈਮ 2018 ਦੇ ਬਾਅਦ ਚੋਂ ਮੈਂ ਇਹ ਸਟੈਂਡ ਲੈ ਕੇ ਮੈਂ ਗਾਉਣਾ।
ਸ਼ੁਰੂ ਕੀਤਾ ਤੁਸੀਂ? ਹਾਂਜੀ ਹਾਂਜੀ ਠੀਕ ਹੈ ਹਾਂਜੀ। ਤੇ ਜਿਵੇਂ ਕਿ ਮੈਨੂੰ ਪਤਾ ਹੈ ਜੀ ਤੁਹਾਡਾ ਇੱਥੇ ਸਾਡੇ ਬਾਕੀ ਸਰੋਤਿਆਂ ਨੂੰ ਵੀ ਨਿਊਜ਼ੀਲੈਂਡ ਦੇ ਨੂੰ ਪਤਾ ਹੋਏਗਾ, ਵਰਲਡ ਵਾਈਡ ਵੀ ਪਤਾ ਹੋਊਗਾ ਕਿ ਤੁਹਾਡਾ ਆਲਰੇਡੀ ਜਿਹੜਾ ਇੱਕ ਗਾਣਾ ਆ ਚੁੱਕਾ ਹੈ। ਹਾਂਜੀ ਤੇ ਉਹ ਗਾਣੇ ਬਾਰੇ ਤੁਸੀਂ ਥੋੜਾ ਜਿਹਾ ਚਾਨਣ ਪਾਓ ਜੀ ਸਾਡੇ ਸਰੋਤਿਆਂ ਦੇ ਨਾਲ, ਤੇ ਨਾਲੇ ਦੋ ਬੋਲ ਹੋ ਜਾਣੋ ਗਾਣੇ ਦੇ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਮੇਰਾ ਗਾਣਾ ਇੱਥੇ ਨਿਊਜ਼ੀਲੈਂਡ ਦੇ ਵਿੱਚ ਹੋਇਆ ਉਹ ਸੰਤ ਜਰਨੈਲ ਸਿੰਘ ਭਿੰਡਰਾਲਿਆਂ ਦਾ ਤੇਰਾ ਚਿੱਤਾ ਭੁੱਲਦਾ ਨਹੀਂ, ਉਹ ਆਪਾਂ ਨੇ ਕੀਤਾ ਸੀਗਾ। ਅੱਛਾ ਜੀ। ਤੇ ਇੱਥੋਂ ਦੇ ਟਕਸਾਲੀ ਸਿੰਘ ਸਨ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਅਸੀਂ ਵੀਡੀਓ ਸਾਰਾ ਕੁਝ ਅਸੀਂ ਆਪ ਕਰਦੇ ਹਾਂ ਤੇ ਤੁਸੀਂ ਪਲੀਜ਼ ਗਾਣਾ ਗਾਓ। ਉਹ ਤੁਹਾਡਾ ਫਰਸਟ ਸੌਂਗ ਸੀ? ਉਹ ਫਰਸਟ ਸੌਂਗ ਸੀ ਇੱਥੇ। ਅੱਛਾ ਜੀ, ਉਹਦੇ ਦੋ ਬੋਲ ਹੋ ਜਾਣ ਜੀ। ਅੱਛਾ ਜੀ, ਇਹ ਹੰਝੂ ਨੈਣਾ ਦਾ ਬਿਨਾਂ ਗੱਲ ਤੋਂ ਡੁੱਲਦਾ ਨਹੀਂ, ਬਾਬਾ ਜਰਨੈਲ ਸਿੰਘ ਜੀ ਤੇਰਾ ਚੇਤਾ ਭੁੱਲਦਾ ਨਹੀਂ, ਜਿਹਨੂੰ ਗੁੜਤੀ ਗੋਬਿੰਦ ਦੀ ਕੀ ਜਾਣੇ ਤਾ ਜਾਣੋ, ਪਿੰਜਰੇ ਵਿੱਚ ਰਹਿਣ ਦੀਆਂ ਕਿੱਥੇ ਆਦਤ ਬਾ ਜਾਣੋ, ਇਹਦੀ ਲੰਮੀ ਉਡਾਰੀਏ ਇਹਦੀ ਲੰਮੀ ਉਡਾਰੀਏ ਇਹ ਪੰਛੀ ਗੁੱਲਦਾ ਨਹੀਂ, ਪਿਆਰੇ ਬਾਬਾ ਜਰਨੈਲ ਸਿੰਘ ਜੀ ਤੇਰਾ ਚੇਤਾ ਭੁੱਲਦਾ ਨਹੀਂ। ਵਾਹ ਜੀ ਵਾਹ, ਬਹੁਤ ਬਹੁਤ ਆਨੰਦ ਆ ਗਿਆ। ਮੈਂ ਕਹਿੰਦਾ ਕਿ ਸਾਡੇ ਜਿਹੜੇ ਸਰੋਤੇ ਵੀ ਸੁਣਦੇ ਹੋਣਗੇ ਨਾ, ਮੈਂ ਕਹਿੰਦਾ ਮੇਰੇ ਇੱਥੇ ਬੈਠੇ ਦੇ ਜਦੋਂ ਸੰਤਾਂ ਦੀ ਗੱਲ ਹੁੰਦੀ ਹੈ ਤੇ ਗੂਸ ਬੰਬਸ ਆ ਜਾਂਦੇ, ਲੂੰਕੰਡੇ ਜਿਹਨੂੰ ਕਹਿੰਦੇ ਨਾ ਖੜੇ ਹੋ ਜਾਂਦੇ ਆ, ਉਹ ਖੜੇ ਵਾਕਈ ਹੋ ਜਾਂਦੇ ਆ। ਕਿਉਂਕਿ ਸੰਤਾਂ ਬਾਰੇ ਗੱਲਾਂ ਹੀ ਇਹਨਾਂ ਨੇ ਕੁਛ ਐਸੀਆਂ ਕਹੀਆਂ ਕਿ ਜਿਹੜੀ ਐਸੀ ਰਿਐਲਿਟੀ ਦੇ ਨਾਲ ਜੁੜੀਆਂ ਕਿ ਇੱਕ ਵੀ ਚੀਜ਼ ਉਹਦੇ ਵਿੱਚ ਗਲਤ ਨਹੀਂ ਤੁਸੀਂ ਕਹੀ। ਬਹੁਤ ਜ਼ਿਆਦਾ ਵਧੀਆ ਜੀ, ਥੈਂਕ ਯੂ ਭਾਜੀ। ਇਹ ਤੁਹਾਡਾ ਫਸਟ ਸੌਂਗ ਸੀ। ਜਿਵੇਂ ਕਿ ਅੱਜ ਦੇ ਟਾਈਮ ਦੇ ਉੱਤੇ ਆਪਾਂ ਵੇਖ ਰਹੇ ਕਾਫੀ ਕਮਰਸ਼ੀਅਲ ਸੌਂਗ ਐਸੇ ਆ ਰਹੇ ਆ ਕਿ ਜਿਹਦੇ ਵਿੱਚ ਧਾਰਮਿਕ ਟੱਚ ਹੈ ਹੀ ਨਹੀਂ ਦੂਰ ਦੂਰ ਤੱਕ ਕੋਈ। ਮੈਂ ਕੋਈ ਜੋਨਰ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਮੈਂ ਨਿਊਟਰਲ ਰਹਿ ਕੇ ਗੱਲ ਕਰਨਾ ਚਾਹੁੰਦਾ ਕਿ ਜਿਵੇਂ ਅਲੱਗ ਅਲੱਗ ਚੀਜ਼ਾਂ ਦੇ ਉੱਤੇ ਗਾਣੇ ਆ ਰਹੇ ਮਨ ਪਰਚਾਵੇ ਨੂੰ ਲੈ ਕੇ, ਪਰ ਤੁਸੀਂ ਜਦੋਂ ਆਪਣਾ ਫਸਟ ਸੌਂਗ ਹੀ ਤੁਸੀਂ ਜਦੋਂ ਕੱਢਿਆ ਨਿਊਜ਼ੀਲੈਂਡ ਦੇ ਵਿੱਚ, ਈਵਨ ਤੁਸੀਂ ਪਹਿਲਾਂ ਦੇ 6 ਸ਼ਬਦ ਆਪਣੇ ਰਿਕਾਰਡ ਕਰ ਹੀ ਚੁੱਕੇ ਹੋ, ਬਟ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਜਦੋਂ ਆ ਕੇ ਆਪਣਾ ਕਰੀਅਰ ਅਗੇਨ ਇਸ ਚੀਜ਼ ਦੇ ਵਿੱਚ ਪਰਸੂ ਕੀਤਾ, ਤੇ ਤੁਸੀਂ ਧਾਰਮਿਕ ਲਾਈਨ ਹੀ ਕਿਉਂ ਚੁਣੀ ਕਿ ਮਤਲਬ ਤੁਸੀਂ ਵਰਲਡ ਵਾਈਡ ਨੂੰ ਵੇਖਦੇ ਹੋਏ ਹੋਰ ਕੋਈ ਸੈਲਾਨ ਪਾਸੇ ਕਿਉਂ ਨਹੀਂ ਜਾਣ ਦਾ ਸੋਚਿਆ? ਹਾਂਜੀ, ਐਕਚੁਅਲ ਦੇ ਵਿੱਚ ਮੈਂ ਸੋਚਿਆ ਵੀ ਕੁਛ ਵੀ ਸ਼ੁਰੂ ਕਰਨ ਤੋਂ ਪਹਿਲਾਂ ਹਾਂਜੀ ਵਾਹਿਗੁਰੂ ਪਰਮਾਤਮਾ ਦਾ ਨਾਮ ਲੈਣਾ ਲਿਆ ਜਾਵੇ। ਤੇ ਭਾਜੀ ਮੈਂ ਹੁਣ ਤੁਹਾਨੂੰ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਹੁਣ ਧਾਰਮਿਕ ਲਾਈਨ ਦੇ ਵਿੱਚ ਧਾਰਮਿਕ ਜੋਨਰ ਦੇ ਵਿੱਚ ਸੰਤਾਂ ਬਾਰੇ ਤੁਸੀਂ ਇਹ ਗੱਲ ਕੀਤੀ ਜਾਂ ਧਾਰਮਿਕ ਲਾਈਨ ਹੀ ਇਹ ਹੋ ਗਈ ਇੱਕ ਜਦੋਂ ਤੁਸੀਂ ਕੰਟੀਨਿਊ ਕੀਤਾ, ਤੇ ਤੁਹਾਨੂੰ ਕੀ ਮੈਨੂੰ ਲੱਗਦਾ ਹੈ ਕਿ ਜਿਹੜੇ ਇੱਥੋਂ ਦੇ ਗੁਰਸਿੱਖ ਲੋਕ ਨੇ ਜਾਂ ਗੁਰਸਿੱਖ ਜਿਹੜੀਆਂ ਮੇਨ ਪਰਸਨੈਲਿਟੀਜ਼ ਨੇ ਉਹਨਾਂ ਨੇ ਤੁਹਾਨੂੰ ਇਸ ਚੀਜ਼ ਤੇ ਸਪੋਰਟ ਕੀਤਾ ਹੋਊਗਾ ਜਾਂ ਤੁਹਾਨੂੰ ਉਹ ਚੀਜ਼ ਦੀ ਸਪੋਰਟ ਰਹੀ ਹੋਊਗੀ ਫਿਰ? ਇਹ ਤੁਸੀਂ ਬੜਾ ਕਠਿਨ ਜਿਹਾ ਸਵਾਲ ਪੁੱਛ ਲਿਆ। ਹਾਂਜੀ, ਤੇ ਇੱਕ ਰਿਐਲਿਟੀ ਆ ਵੀ ਦੇਖੋ, ਜਿਹੜੇ ਹੁਣ ਤੁਸੀਂ ਪਹਿਲਾਂ ਮੈਨੂੰ ਪੁੱਛਿਆ ਸੀ ਕਿ ਵੀ ਜਿਹੜੇ ਮੁੰਡੇ ਧਾਰਮਿਕ ਦੇ ਨੇੜੇ ਤੇੜੇ, ਹਾਂਜੀ ਹਾਂਜੀ, ਬੇਸਿਕਲੀ ਉਹਨਾਂ ਦਾ ਵੀ ਇਹੀ ਕਾਰਨ ਆ ਕਿ ਅਗਲੇ ਇਹ ਸੋਚਦੇ ਨੇ ਕਿ ਜਦੋਂ ਮੈਂ ਕੋਈ ਗਾਣਾ ਗਾਵਾਂ ਤੇ ਉਹ ਚੱਲੇ, ਉਹ ਏਦਾਂ ਨਾ ਹੋਵੇ ਕਿ ਉਹਨੂੰ ਕੋਈ ਰਿਸਪੌਂਸ ਨਾ ਮਿਲੇ। ਹਾਂਜੀ, ਤੇ ਇੱਕ ਤਾਂ ਵਧੀਆ ਗੱਲ ਤਾਂ ਮੈਨੂੰ ਇਹ ਲੱਗਦੀ ਹੈ ਕਿ ਧਾਰਮਿਕ ਗਾਣੇ ਜਿਹੜੇ ਕੱਢਦੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ, ਤੇ ਬੜੇ ਗੁਰਸਿੱਖ ਲੋਕ ਸਪੋਰਟ ਕਰਦੇ ਆ, ਹਨਾ ਆਮ ਪਬਲਿਕ ਬਹੁਤ ਸਪੋਰਟ ਕਰਦੀ ਆ। ਹਾਂਜੀ, ਤੇ ਮੈਂ ਚਾਹੁੰਦਾ ਆ ਵੀ ਹਰੇਕ ਨੂੰ ਸਪੋਰਟ ਕੀਤਾ ਜਾਵੇ ਜਿਹੜਾ ਵੀ ਕੋਈ ਧਾਰਮਿਕ ਗੀਤ ਗਾਉਂਦਾ। ਹਾਂਜੀ, ਪਰ ਮੈਂ ਕਈ ਵਾਰ ਇਹ ਦੇਖਦਾ, ਅਕਸਰ ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਦੇਖਣ ਨੂੰ ਤਾਂ ਅਸੀਂ ਜ਼ਿਆਦਾ ਧਾਰਮਿਕ ਲੱਗਦੇ ਹਾਂ, ਹਾਂਜੀ, ਪਰ ਐਕਚੁਅਲ ਦੇ ਵਿੱਚ ਹੁੰਦੇ ਨਹੀਂ, ਹਨਾ। ਤੇ ਹੁਣ ਧਾਰਮਿਕ ਜਿਹੜੇ ਬੱਚੇ ਵੀ ਗਾਉਂਦੇ ਨੇ ਜਾਂ ਧਾਰਮਿਕ ਸੌਂਗ ਕੱਢਦੇ ਨੇ, ਤੇ ਉਹਨਾਂ ਨੂੰ ਇਹ ਨਜ਼ਰ ਨਾਲ ਦੇਖਿਆ ਜਾਂਦਾ ਵੀ ਕਿ ਇਹ ਉਹ ਵਾਲੇ ਸਾਈਡ ਤੋਂ ਨੇ, ਅਸੀਂ ਇਹਨਾਂ ਦਾ ਪ੍ਰਮੋਟ ਨਹੀਂ ਕਰਨਾ, ਤੇ ਦੂਸਰੇ ਸੋਚਦੇ ਨੇ ਇਹ ਉਧਰੋਂ ਨੇ, ਅਸੀਂ ਇਹਨਾਂ ਦਾ ਸਪੋਰਟ ਨਹੀਂ ਕਰਨੀ। ਤੇ ਮਤਲਬ ਜਿਹੜੇ ਵਿੱਚ ਗਰੁੱਪ ਵਾਲੀਆਂ ਧੜੇਬਾਜ਼ੀਆਂ ਜਿਹੜੀਆਂ ਬਣ ਗਈਆਂ ਵਾ, ਉਹਦੇ ਕਰਕੇ ਤੁਹਾਨੂੰ ਇਹ ਲੱਗਦਾ ਹੈ ਕਿ ਪਾਰਸ਼ੈਲਿਟੀ ਹੁੰਦੀ ਕਿਤੇ ਨਾ ਕਿਤੇ ਕਿ ਦੂਜੇ ਧੜੇ ਦਾ ਬੰਦਾ ਹੋ ਸਕਦਾ, ਇਹਨੂੰ ਅਸੀਂ ਸਪੋਰਟ ਨਹੀਂ ਕਰਨਾ ਚਾਹੇ ਉਹ ਨਾ ਹੀ ਹੋਏ, ਨਾ ਹੀ ਹੋਵੇ। ਹਾਂਜੀ ਹਾਂਜੀ, ਤੇ ਇਹ ਚੀਜ਼ਾਂ ਹੁੰਦੇ ਨੇ ਮੇਰੇ ਹਿਸਾਬ ਦੇ ਨਾਲ, ਭਾਵੇਂ ਮਤਭੇਦ ਕਿਸੇ ਦਾ ਵੀ ਹੋਵੇ, ਹਾਂਜੀ, ਪਰ ਜਿਹੜਾ ਧਾਰਮਿਕ ਚੀਜ਼ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਅਸੀਂ ਆਪਦਾ ਪਿਤਾ ਮੰਨਦੇ ਹਾਂ, ਸਿੱਖ ਧਰਮ ਦੇ ਮੁੱਢੀ ਨੇ, ਤੇ ਅਸੀਂ ਜੇ ਹੁਣ ਸਾਡੇ ਵੈਸੇ ਪਿਓ ਦੇ ਨਾਲ ਕੋਈ ਕਿਸੇ ਦਾ ਨਾ ਤਾਲਮੇਲ ਬਹਿੰਦਾ ਹੋਵੇ ਨਾ ਬਣਦੀ ਹੋਵੇ, ਹਾਂਜੀ, ਤੇ ਜਦੋਂ ਕੋਈ ਉਹਦੇ ਪੁੱਤ ਦੇ ਸਾਹਮਣੇ ਉਹਦੀ ਤਾਰੀਫ ਪਿਓ ਦੀ ਤਾਰੀਫ ਕਰਦਾ ਤਾਂ ਉਹਦਾ ਪੁੱਤ ਨੂੰ ਚੰਗਾ ਲੱਗਦਾ, ਹਾਂਜੀ, ਉਹਦੇ ਪਿਓ ਨੂੰ ਪੁੱਤ ਨੂੰ ਵਧੀਆ ਲੱਗਦਾ। ਤੇ ਇੱਦਾਂ ਹੀ ਸਾਡੇ ਗੁਰੂ ਨਾਨਕ ਸਾਹਿਬ ਸਾਡੇ ਪਿਤਾ ਨੇ, ਤੇ ਅਸੀਂ ਉਹਨਾਂ ਦਾ ਜਦੋਂ ਕੋਈ ਵੀ ਗਾਣਾ ਗਾਵੇ ਤੇ ਸਾਨੂੰ ਚਾਹੀਦਾ ਕਿ ਪ੍ਰਮੋਟ ਕਰੀਏ ਕੋਈ ਵੀ ਹੋਵੇ,
ਤੇ ਇਹ ਚੀਜ਼ਾਂ ਮੈਂ ਦੇਖਣ ਚ ਕਈ ਵਾਰ ਮੈਨੂੰ ਮਤਭੇਦ ਲੱਗਦੇ ਨੇ ਕਿ ਲੋਕ ਤੇ ਸਪੋਰਟ ਘੱਟ ਹੁੰਦੀ ਇਸ ਕਰਕੇ ਕੁਝ ਲੋਕ ਮਤਲਬ ਧਾਰਮਿਕ ਚੀਜ਼ਾਂ ਨੂੰ ਅੱਗੇ ਜ਼ਿਆਦਾ ਨਹੀਂ ਪ੍ਰਮੋਟ ਕਰਦੇ। ਹਾਂਜੀ ਹਾਂਜੀ ਮੈਂ ਥੋੜੇ ਦਿਨ ਪਹਿਲਾਂ ਕਿਸੇ ਰਾਗੀ ਸਿੰਘ ਦੀ ਇੰਟਰਵਿਊ ਵੀ ਸੁਣ ਰਿਹਾ ਸੀ ਜੀ। ਉਹਨਾਂ ਦੇ ਨਾਲ ਕੋਈ ਕੋਈ ਤਬਲਾ ਵਾਚਕ ਹੁੰਦੇ ਸੀ, ਉਹਨਾਂ ਨੇ ਆਪਣਾ ਕੀਰਤਨ ਨੂੰ ਪਰਸਿਊ ਕਰਦੇ ਸੀ, ਉਹਨਾਂ ਦੇ ਨਾਲ ਗਾਉਂਦੇ ਸੀ, ਸੇਵਾ ਨਿਭਾਉਂਦੇ ਸੀ, ਥੋੜੇ ਚਿਰ ਬਾਅਦ ਉਹ ਗਾਉਣ ਵਾਲੀ ਫੀਲਡ ਦੇ ਵਿੱਚ ਚਲੇ ਗਏ। ਇਹ ਸਾਰਿਆਂ ਅੱਗੇ ਸ਼ਾਇਦ ਇੰਟਰਵਿਊ ਆਈ ਹੋਏ, ਬਹੁਤ ਫੇਮਸ ਹੋਈ ਸੀ ਉਹਨਾਂ ਦੀ ਇੰਟਰਵਿਊ, ਤੇ ਉਹਨਾਂ ਨੇ ਪੁੱਛਿਆ ਕਿ ਯਾਰ ਤੂੰ ਮਤਲਬ ਧਾਰਮਿਕ ਲਾਈਨ ਛੱਡ ਕੇ ਤੇ ਤੂੰ ਕਿੱਧਰ ਚਲਾ ਗਿਆ, ਤੇ ਉਹਦਾ ਉਹਨਾਂ ਦਾ ਅੱਗੋਂ ਉਹਨਾਂ ਨੂੰ ਜਵਾਬ ਸੀ ਕਿ ਬਾਬਾ ਜੀ ਜਦੋਂ ਮੈਂ ਇੱਥੇ ਕੀਰਤਨ ਕਰਦਾ ਸੀ ਤੁਹਾਡੇ ਨਾਲ ਲੋਕੀ $5 ਜਾਂ $10 ਚੜਾਉਣ ਲੱਗਿਆ ਵਾ, ਜੇ $5-10 ਵੀ ਚੜਾਉਣ ਲੱਗਿਆ, ਇੰਡੀਆ ਦੀ ਗੱਲ ਸੋਰੀ ਡਾਲਰ ਨਿਕਲ ਗਿਆ, ਕਿ $5-10 ਮੇਰੇ ਬਾਜੇ ਤੇ ਰੱਖਣ ਲੱਗਿਆ ਜਾਂ ਤਬਲੇ ਤੇ ਰੱਖਣ ਲੱਗਿਆ 100 ਵਾਰੀ ਸੋਚਦੇ ਸੀ, ਤੇ ਉੱਥੇ ਅੱਜ ਮੈਂ ਜਦੋਂ ਵਿਆਹਾਂ ਦੇ ਵਿੱਚ ਖਾੜੇ ਲਾਉਂਦਾ ਵਾ ਤੇ ਮੇਰੇ ਕੋਲ 500-500 ਦੇ ਨੋਟ ਐ ਮਾਰ ਕੇ ਸੁੱਟਦੇ ਆ ਉੱਤੋਂ, ਤੇ ਉਹਦਾ ਕੋਈ ਹਿਸਾਬ ਹੀ ਨੀਗਾ, ਤੇ ਤੁਸੀਂ ਆਪ ਦੱਸੋ ਬਾਬਾ ਜੀ ਮੈਂ ਕਿੱਧਰ ਕੰਟੀਨਿਊ ਕਰਾਂ, ਮੇਰਾ ਵੀ ਪਰਿਵਾਰ ਆ ਜਿਹਦਾ ਮੈਂ ਪੇਟ ਪਾਲਣਾ। ਕਾਫੀ ਹੱਦ ਤੱਕ ਇਹ ਗੱਲ ਕਾਫੀ ਲੋਕਾਂ ਦੇ ਦਿਲ ਨੂੰ ਬਲੂੰਦਰ ਗਈ ਹੋਏਗੀ ਕਿ ਅੱਜ ਦੇ ਟਾਈਮ ਦੇ ਉੱਤੇ ਸਾਨੂੰ ਜਿਨ੍ਹਾਂ ਨੂੰ ਸਪੋਰਟ ਕਰਨਾ ਚਾਹੀਦਾ ਸੀ ਉਹਨਾਂ ਨੂੰ ਨਹੀਂ ਕਰਦੇ, ਆਪਾਂ ਰੱਜੇ ਪੁੱਜਿਆਂ ਨੂੰ ਹੋਰ ਰਜਾਈ ਜਾਂਦੇ ਹਾਂ, ਤੇ ਜਿਹੜੇ ਅੱਜ ਦੇ ਟਾਈਮ ਦੇ ਉੱਪਰ ਸੇਧ ਦੇ ਰਹੇ ਆ, ਅੱਜ ਦੇ ਟਾਈਮ ਦੇ ਉੱਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੁਧਾਰ ਸਕਦੇ ਆ, ਤੇ ਉਹਨਾਂ ਨੂੰ ਆਪਾਂ ਬਿਲਕੁਲ ਸਪੋਰਟ ਨਹੀਂ ਕਰ ਰਹੇ। ਜੇ ਸਪੋਰਟ ਕਰ ਵੀ ਰਹੇ ਹਾਂ ਤੇ ਮੈਨੂੰ ਲੱਗਦਾ ਸੋਸ਼ਲ ਮੀਡੀਆ ਜੋਗੀ ਸਪੋਰਟ ਕਰ ਰਹੇ, ਜਿਹੜੀ ਐਕਚੁਅਲ ਸਪੋਰਟ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਆਪਾਂ ਨਹੀਂ ਕਰ ਰਹੇ। ਅੱਜ ਇੱਥੇ ਭਾਜੀ ਬੈਠੇ ਆ ਤੇ ਮੈਂ ਤਾਂ ਇਹ ਗੱਲ ਥੋੜੀ ਖੁੱਲ੍ਹ ਕੇ ਕਰ ਰਿਹਾ ਵਾਂ, ਕਿਉਂਕਿ ਆਪ ਜਦੋਂ ਨਾਲ ਕੋਈ ਸਾਹਮਣੇ ਬੰਦਾ ਆਪਣਾ ਦੁੱਖ ਦਰਦ ਤੁਹਾਡੇ ਨਾਲ ਵਟਾਉਂਦਾ ਵਾ ਤੇ ਇਹਦਾ ਮਤਲਬ ਇਹ ਹੁੰਦਾ ਵਾ ਕਿ ਉਹ ਵਾਕੇ ਹੀ ਉਹਦੇ ਅੰਦਰ ਕੌਮ ਦੇ ਪ੍ਰਤੀ ਭੀੜ ਵੀ ਆ ਤੇ ਹੋਰ ਵੀ ਉਹ ਚੀਜ਼ਾਂ ਤੁਹਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਸਿਖਾਉਣਾ ਚਾਹੁੰਦਾ, ਬਟ ਆਪਾਂ ਨੂੰ ਇਹ ਚੀਜ਼ ਤੋਂ ਸਪੋਰਟ ਨਹੀਂ ਕਰ ਰਹੇ। ਬਾਕੀ ਫਿਰ ਵੀ ਜੇ ਮੇਰੀਆਂ ਗੱਲਾਂ ਕਿਸੇ ਨੂੰ ਬੁਰੀਆਂ ਲੱਗੀਆਂ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਬਟ ਇਹ ਕੁਝ ਰਿਐਲਿਟੀ ਆ ਅੱਜ ਦੇ ਟਾਈਮ ਦੇ ਉੱਤੇ ਦੀ ਜਿਹਨੂੰ ਸਾਨੂੰ ਫੇਸ ਕਰਨਾ ਹੀ ਪਊਗਾ। ਜੇ ਅੱਜ ਮੈਂ ਕੁਐਸਚਨ ਪੁੱਛ ਰਿਹਾ ਤੇ ਕੱਲ ਨੂੰ ਸਾਡੇ ਆਉਣ ਵਾਲੇ ਬੱਚੇ ਵੀ ਪੁੱਛਣਗੇ ਕਿ ਸੰਤ ਕੌਣ ਸੀ, ਕਿਹਨਾਂ ਨੇ, ਤੇ ਜੇ ਇਹ ਚੀਜ਼ਾਂ ਕੰਟੀਨਿਊ ਇਹੋ ਜਿਹੇ ਲੋਕ ਕਰਨੀਆਂ ਬੰਦ ਹੀ ਹੋ ਜਾਣਗੇ ਤੇ ਪਤਾ ਕਿੱਥੋਂ ਲੱਗੂਗਾ। ਕਿਤਾਬਾਂ ਦਾ ਸਮਾਂ ਤੇ ਉੱਦਾਂ ਹੀ ਜਾਂਦਾ ਜਾ ਰਿਹਾ, ਇੰਟਰਨੈਟ ਤੇ ਸਾਡੇ ਸਾਰਿਆਂ ਦੇ ਬੱਚੇ ਹੋ ਗਏ ਆ ਜੀ, ਆਈਪੈਡ ਦੇ ਉੱਪਰ ਹੋ ਗਏ ਆ, ਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕੀਪ ਸਪੋਰਟਿੰਗ ਗਾਈਜ਼ ਲਾਈਕ ਹਿਮ। ਸੋ ਬਹੁਤ ਬਹੁਤ ਥੈਂਕ ਯੂ ਭਾਜੀ ਤੁਹਾਡਾ ਕਿ ਤੁਸੀਂ ਇਹੋ ਜਿਹਾ ਸੌਂਗ ਲੈ ਕੇ ਅੱਗੇ ਆਇਓ ਜਿਹਦੇ ਵਿੱਚ ਸਿੱਖ ਮਿਲ ਰਹੀ ਆ ਕਿ ਜਿਹਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ ਵੀ ਉਹ ਚੀਜ਼ਾਂ ਸਿਖਾ ਸਕਦੇ ਹਾਂ ਜਾਂ ਬਾਕੀ ਵੀ ਜਿਹੜੇ ਲੋਕ ਇਹ ਚੀਜ਼ ਦੇ ਵਿੱਚ ਜੋਨਰ ਦੇ ਵਿੱਚ ਗਾ ਰਹੇ ਆ। ਤੇ ਆਪਣਾ ਜਿਹੜਾ ਹੁਣੇ ਰੀਸੈਂਟਲੀ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮਨਾ ਕੇ ਹਟੇ ਆ ਗੁਰਪੁਰਬ, ਹਾਂਜੀ, ਉਹਦੇ ਵਿੱਚ ਵੀ ਹੁਣ ਮੈਂ ਦੇਖਿਆ ਕਿ ਇੰਡੀਆ ਅਸੀਂ ਵੀਡੀਓ ਐਡਿਟ ਕਰਨ ਵਾਸਤੇ ਭੇਜੀ ਹੈ ਨਾ, ਤੇ ਉਹ ਮੁੰਡੇ ਦਾ ਹਫ਼ਤੇ ਦਾ ਵਿਆਹ ਸੀ ਜਿਸ ਦਿਨ ਗੁਰਪੁਰਬ ਆ, ਉਸ ਤੋਂ ਮਤਲਬ ਉਸ ਦਿਨ ਉਹਦਾ ਵਿਆਹ ਵਾ, ਇੰਡੀਆ ਦੇ ਹਿਸਾਬ ਨਾਲ ਇੱਥੇ ਥੋੜ੍ਹਾ ਫਰਕ ਹੁੰਦਾ ਜਾਂਦਾ, ਤੇ ਉਦਣ ਹੀ ਉਹਦਾ ਵਿਆਹ ਵਾ ਤੇ ਉਦਣ ਹੀ ਉਹਨੇ ਐਡੀਟਿੰਗ ਫਾਈਨਲ ਕਰਕੇ ਦੇਣੀ ਆ। ਉਹ ਮੈਨੂੰ ਕਹਿਣ ਲੱਗਿਆ ਵੀ ਅਸੀਂ ਇੱਕ ਦਿਨ ਬਾਅਦ ਦੇ ਵਿੱਚ ਦੇ ਦਈਏ, ਮੈਂ ਕਿਹਾ ਨਹੀਂ, ਸਾਨੂੰ ਜਿੱਦਣ ਗੁਰਪੁਰਬ ਆ ਉਸੇ ਦਿਨ ਹੀ ਚਾਹੀਦਾ, ਉਸੇ ਦਿਨ ਹੀ ਅਸੀਂ ਲੋਡ ਕਰਨਾ ਯੂਟਿਊਬ ਤੇ ਵੀ ਹੈ ਨਾ, ਤੇ ਉਹ ਕਹਿਣ ਲੱਗਿਆ ਜੀ ਵੀ ਬਹੁਤ ਔਖਾ, ਚਲੋ ਆਪਦੇ ਜੋ ਵੀ ਘਰ ਦੇ ਵਿੱਚ ਰਸਮਾਂ ਹੁੰਦੇ ਨੇ ਹਲਦੀ ਹੁਲਦੀ ਲਗਾਉਣ ਤੋਂ ਬਾਅਦ ਚ ਜਦੋਂ ਸੌਣ ਲੱਗੇ ਉਹਨੇ ਸੌਣ ਦੇ ਟਾਈਮ ਤੇ ਸਾਰੀ ਵੀਡੀਓ ਕਰਕੇ ਫਿਰ ਉਹ ਗਾਣਾ ਸਾਨੂੰ ਭੇਜਿਆ। ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਜ ਕੱਲ ਦੇ ਯੰਗਸਟਰ ਦੇ ਵਿੱਚ ਉਹ ਚੀਜ਼ ਬਾਰੇ ਉਹ ਰੁਝਾਨ ਹੀ ਹੈਗਾ ਜਾਂ ਦਰਦ ਨਹੀਂ ਹੈਗਾ, ਜੇ ਨਾ ਹੋਏ ਤੇ ਅਗਲਾ ਆਪਣੀਆਂ ਸਾਰੀਆਂ ਰਸਮਾਂ ਕਰਨ ਤੋਂ ਬਾਅਦ ਸੌਂ ਵੀ ਸਕਦਾ ਸੀ ਤੁਹਾਡਾ ਗਾਣਾ ਐਡਿਟ ਕਰਨ ਦੀ ਜਗ੍ਹਾ ਤੇ। ਇਹਦਾ ਮਤਲਬ ਕਿਤੇ ਨਾ ਕਿਤੇ ਆਪਾਂ ਸਾਰਿਆਂ ਦੇ ਉਹ ਕਾਰਨਰ ਹੈਗਾ ਇਹ ਅੰਦਰ, ਬਟ ਉਹਨੂੰ ਇੱਕ ਥੋੜੀ ਜਿਹੀ ਲਾਟ ਦੇਣ ਦੀ ਲੋੜ ਆ, ਥੋੜੀ ਚੰਗਿਆੜੀ ਦੇਣ ਦੀ ਲੋੜ ਆ। ਥੋੜਾ ਜਿਹਾ ਮੈਂ ਚਾਹੁੰਦਾ ਆ ਵੀ ਆਪਣੇ ਜਿਹੜੇ ਪ੍ਰਚਾਰ ਕਰਦੇ ਨੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀ ਨੇ ਸਾਰੇ ਬਹੁਤ ਜਿੱਦਾਂ ਸੇਵਾ ਭਾਵ ਨਾਲੇ ਹੈਗੇ ਨੇ, ਸੇਵਾ ਕਰਦੇ ਨੇ ਹਨਾ, ਨੋ ਡਾਊਟ। ਸਾਰੇ ਦੇਖੋ ਫੂਡ ਪਾਰਸਲ ਵੰਡਦੇ ਨੇ, ਬਿਲਕੁਲ ਬਿਲਕੁਲ ਜੀ, ਤੇ ਸਿੱਖਾਂ ਦਾ ਨਾਮ ਹੋਰ ਰੋਸ਼ਨ ਹੁੰਦਾ, ਬਹੁਤ ਸ਼ਲਾਘਾਯੋਗ ਕੰਮ ਵੀ ਹੋਇਆ ਜੀ। ਨਿਊਜ਼ੀਲੈਂਡ ਦੇ ਵਿੱਚ ਸਾਨੂੰ ਅਵਾਰਡ ਮਿਲੇ ਆ ਕਮਿਊਨਿਟੀ ਨੂੰ, ਇੱਕੋ ਇੱਕ ਕਮਿਊਨਿਟੀ ਸੀ ਜਿਹਨੇ ਇੰਨੇ ਜ਼ਿਆਦਾ ਪਾਰਸਲ ਆਪਾਂ ਡਿਸਟ੍ਰੀਬਿਊਟ ਕੀਤੇ। ਪਰ ਨਾਲ ਨਾਲ ਮੈਂ ਚਾਹੁੰਦਾ ਆ ਵੀ ਜਿਹੜੇ ਨੌਜਵਾਨ ਵਰਗ ਆ ਨਾ, ਹਾਂਜੀ, ਕੱਲਾ ਇਹ ਨਹੀਂ ਕਿ ਜਿਹੜੇ ਬੱਚੇ ਛੋਟੇ ਕੀਰਤਨ ਕਰਦੇ ਰਹੇ, ਹਾਂਜੀ, ਉਦੋਂ ਹਟ ਕੇ ਵੀ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਸੇਵਾ ਦਿੱਤੀਆਂ ਜਾਣ ਤੇ ਸੇਵਾ ਤੋਂ ਬਾਅਦ ਉਹਨਾਂ ਦਾ ਸਨਮਾਨ ਕੀਤਾ ਜਾਵੇ, ਉਹਨਾਂ ਨੂੰ ਕੋਈ ਏਦਾਂ ਦੀਆਂ ਕਲਾਸਾਂ ਹੋਣ ਜਿਹਦੇ ਵਿੱਚ ਸਿੱਖ ਧਰਮ ਜਾਂ ਸਿੱਖ ਇਤਿਹਾਸ ਬਾਰੇ ਕੁਛ ਦੱਸਿਆ ਜਾਵੇ। ਜੇ ਸਾਨੂੰ ਕੋਈ ਪੁੱਛ ਲੈਂਦਾ ਜੀ ਆਪਣੇ ਹਰੀ ਸਿੰਘ ਨਲੂਆ ਕੌਣ ਸੀ ਜਾਂ ਮਹਾਰਾਜ ਰਣਜੀਤ ਸਿੰਘ ਦੇ ਰਾਜ ਦਾ ਕੀ ਸਫ਼ਰ ਰਿਹਾ, ਤਾਂ ਮਹਾਰਾਜ ਦਲੀਪ ਸਿੰਘ ਦਾ ਕਿੱਦਾਂ ਕਿੱਦਾਂ, ਉਹ ਜੇ ਆਪਾਂ ਇਹ ਚੀਜ਼ ਦੇਖੀ ਤਾਂ ਬੰਦੇ ਦੇ ਅੱਖਾਂ ਚੋਂ ਅਥਰੂ ਆ ਜਾਂਦੇ ਨੇ, ਕਿਵੇਂ ਉਹਨਾਂ ਨੇ ਆਪਣਾ ਰਾਜ ਭਾਗ ਛੱਡ ਕੇ ਕਿਵੇਂ ਉਹਨਾਂ ਨਾਲ ਕਿੰਨਾ ਕਿੰਨਾ ਕੁਛ ਹੋਇਆ, ਪਰ ਅਸੀਂ ਨੌਜਵਾਨਾਂ ਨੂੰ ਦੱਸ ਨੀ ਰਹੇ। ਜੇ ਉਹਨਾਂ ਨੂੰ ਕੋਈ ਪੁੱਛ ਲੈਂਦਾ ਕਿ ਵੀ ਕੀ ਤੁਹਾਡਾ ਕਦੋਂ ਰਾਜ ਸੀ, ਕਿੱਦਾਂ ਸੀ,
ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਗਲਤੀ ਮੈਂ ਚਾਹੁੰਦਾ ਕਿਤੇ ਨਾ ਕਿਤੇ ਸਾਡੀ ਵੱਡਿਆਂ ਦੀ ਵੀ ਆ ਜਿਹੜੇ ਇਹ ਚੀਜ਼ ਨੂੰ ਨਹੀਂ ਪ੍ਰਮੋਟ ਕਰ ਰਹੇ ਤੇ ਹੁਣ ਜਦੋਂ ਗੁਰੂ ਘਰਾਂ ਦੇ ਵਿੱਚ ਬੱਚੇ ਜਾਂ ਕੀਰਤਨ ਕਰਦੇ ਨੇ ਉਹ ਸਾਰੇ ਬਹੁਤ ਥੋੜੇ ਸੁਣਨ ਵਾਲੇ ਹੁੰਦੇ ਨੇ ਹਨਾ ਤੇ ਜੇ ਜਿਸ ਚੀਜ਼ ਦੀ ਡਿਮਾਂਡ ਨਹੀਂ ਹੈਗੀ ਤੇ ਉਹ ਆਪਾਂ ਵਧੇ ਫੁੱਲੇਗੇ ਕਿੱਦਾਂ ਤਾਂ ਇਸ ਕਰਕੇ ਮੈਂ ਚਾਹੁੰਦਾ ਸਾਰੇ ਇਹ ਪਾਸੇ ਨੂੰ ਵੀ ਧਾਰਮਿਕ ਪੱਖ ਵੀ ਰੱਖੋ ਸਾਰੇ ਰੁਝੇਵੇਂ ਹੋਣੇ ਚਾਹੀਦੇ ਨਾਲ ਨਾਲ ਧਾਰਮਿਕ ਪੱਖ ਨੂੰ ਵੀ ਇੱਕ ਆਪਾਂ ਜ਼ਰੂਰ ਸਿਰਮੌਰ ਰੱਖਣਾ ਹੁਣ ਆਪਾਂ ਗੱਲ ਕਰਦੇ ਹਾਂ ਜੀ ਤੁਹਾਡੇ ਰੀਸੈਂਟ ਸੌਂਗ ਬਾਰੇ ਜੀ ਜੀ ਮੈਂ ਸੁਣਿਆ ਜੀ ਬਹੁਤ ਬਾ ਕਮਾਲ ਇਹਨਾਂ ਦੀ ਆਵਾਜ਼ ਆ ਉਹ ਤੇ ਤੁਸੀਂ ਸੁਣ ਹੀ ਲਈ ਆ ਉਹ ਸੌਂਗ ਵੀ ਬਹੁਤ ਜ਼ਿਆਦਾ ਵਧੀਆ ਵਾ ਇੱਕ ਹਟ ਕੇ ਡਿਫਰੈਂਟ ਜਨਰ ਦਾ ਸੌਂਗ ਆ ਉਹਦੇ ਬਾਰੇ ਥੋੜਾ ਜਾਣਨਾ ਪਾਓ ਜੀ ਸਾਡੇ ਸਰੋਤਿਆਂ ਨੂੰ ਹਾਂਜੀ ਉਹਦੇ ਬਾਰੇ ਵੀ ਇਦਾਂ ਆ ਵੀ ਬਸ ਸਾਡੇ ਦਿਮਾਗ 'ਚ 6 ਮਹੀਨੇ ਪਹਿਲਾਂ ਮੇਰੇ ਇਹ ਹੋ ਗਿਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ ਹਾਂਜੀ ਵੀ ਉਹਨਾਂ ਨੂੰ ਉਹਨਾਂ ਦੇ ਲਈ ਇੱਕ ਸੌਂਗ ਡੈਡੀਕੇਟ ਕੀਤਾ ਜਾਵੇ ਅੱਛਾ ਜੀ ਤੇ ਵੀ ਤਾਂ ਕਿ ਇੱਕ ਸੇਵਾ ਲੱਗ ਜਾਵੇ ਬੜੀ ਵੈਸੇ ਤਾਂ ਸਾਨੂੰ ਬੜਾ ਔਖੇ ਸਮੇਂ 'ਚ ਲੰਘਣਾ ਪਿਆ ਉਸ ਸਮੇਂ ਵੀ ਲੋਕਡਾਊਨ ਸੀਗਾ ਬੜੀਆਂ ਹੋਰ ਔਖੀਆਂ ਪ੍ਰੋਬਲਮਸ ਆਈਆਂ ਰਹੀਆਂ ਲੋਕਡਾਊਨ ਗੁਰੂ ਨਾਨਕ ਮੈਂ ਲੇਟਰ ਆਨ ਇਹ ਕੁਐਸਚਨਸ ਤੇ ਆਉਂਗਾ ਤੁਹਾਡੇ ਕੋ ਹਾਂ ਹਾਂਜੀ ਉਹ ਲੋਕਡਾਊਨ ਦੇ ਵਿੱਚ ਵੀ ਅਸੀਂ ਕਿੱਦਾਂ ਕਿੱਦਾਂ ਕਰਕੇ ਵੀਡੀਓ ਤਿਆਰ ਕੀਤੀ ਇੰਡੀਆ ਤੋਂ ਮਿਊਜ਼ਿਕ ਕਰਵਾ ਕੇ ਸਾਰਾ ਕੁਝ ਕੀਤਾ ਜੋ ਵੀ ਹਨਾ ਤੇ ਬੜਾ ਔਖਾ ਰਿਹਾ ਪਰ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਉਸੇ ਦਿਨ ਅਸੀਂ ਇਹ ਸੌਂਗ ਰਿਲੀਜ਼ ਕੀਤਾ ਜਦੋਂ ਰੱਬ ਦੀ ਨਜ਼ਰ ਸਵੱਲੀ ਹੋਈ ਜੀ ਉਦੋਂ ਕੋਈ ਕੰਮ ਰੋਕ ਹੀ ਨਹੀਂ ਸਕਦਾ ਤੇ ਤੁਸੀਂ ਤੇ ਬੜਾ ਨੇਕ ਕੰਮ ਕਰ ਰਹੇ ਸੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਪਰ ਤੁਸੀਂ ਇੱਕ ਉਹਨਾਂ ਨੂੰ ਸਮਰਪਿਤ ਗਾਣਾ ਕੱਢਣਾ ਚਾਹੁੰਦੇ ਸੀ ਤੇ ਉਹ ਮੇਰੇ ਹਿਸਾਬ ਦੇ ਨਾਲ ਜਦੋਂ ਵਾਹਿਗੁਰੂ ਅੰਗ ਸੰਗ ਹੋਏ ਤੇ ਉਹ ਚੀਜ਼ ਰੋਕ ਹੀ ਨਹੀਂ ਸਕਦੀ ਉਹਦੇ ਬਾਰੇ ਤੁਸੀਂ ਉਹਦੇ ਦੋ ਬੋਲ ਸਾਡੇ ਸਰੋਤਿਆਂ ਨੂੰ ਪਲੀਜ਼ ਹਾਂਜੀ ਮਿਹਰਾਂ ਵਾਲਿਆ ਮਿਹਰ ਦੀ ਨਦਰ ਹੋਈ ਉਹ ਬੱਜੇ ਜੰਗਲਾਂ ਵਿੱਚ ਰਬਾਬ ਤੇਰੀ ਝਾੜ ਚਿੰਬਿਆਂ ਪਰਬਤਾਂ ਕੰਦਰਾਂ ਚੋਂ ਧੁਨੀ ਗੂੰਜਦੀ ਐ ਸਤ ਕਰਤਾਰ ਤੇਰੀ ਇੱਕ ਗੰਗਾ ਨਹਾਉਣ ਵਾਲਾ ਦੂਜਾ ਮੱਕੇ ਦਾ ਪੁਜਾਰੀ ਹੈ ਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ ਨਾ ਸੀ ਧਨ ਦੇ ਖਜ਼ਾਨੇ ਨਾ ਸੀ ਧਨ ਦੇ ਖਜ਼ਾਨੇ ਨਾ ਜ਼ਮੀਨ ਦੇ ਮੁਰੱਬੇ ਗੁਰੂ ਨਾਨਕ ਦੇ ਸਾਥੀ ਇੱਕ ਸੱਜੇ ਇੱਕ ਖੱਬੇ ਇੱਕ ਤਾਰ ਪਿਆ ਛੇੜੇ ਚੌਰ ਦੂਜੇ ਹੱਥ ਫੱਬੇ ਕਿਤੇ ਨਾ ਕਿਤੇ ਹਰੇਕ ਬੰਦੇ ਦੇ ਅੰਦਰ ਇਹੋ ਜਿਹਾ ਕੋਰਨਰ ਜ਼ਰੂਰ ਹੁੰਦਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਾਰਿਆਂ ਦੇ ਸਾਂਝੇ ਆ ਜੀ ਦੁਨੀਆਂ ਦੇ ਵਿੱਚ ਅਲੱਗ ਅਲੱਗ ਨਾਵਾਂ ਤੋਂ ਉਹਨਾਂ ਨੂੰ ਜਾਣਿਆ ਜਾਂਦਾ ਸਾਰਿਆਂ ਨੂੰ ਸਾਨੂੰ ਪਤਾ ਹਿਸਟਰੀਜ਼ ਹਰ ਜਗ੍ਹਾ ਤੇ ਪਈਆਂ ਬੁੱਕਸ ਦੇ ਵਿੱਚ ਵੀ ਵੀਡੀਓਜ਼ ਦੇ ਰੂਪ ਦੇ ਵਿੱਚ ਵੀ ਤੇ ਕੋਈ ਐਸੀ ਧਰਤੀ ਦੇ ਜਗ੍ਹਾ ਹੋਊਗੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਲੋਕ ਨਹੀਂ ਪੂਜਦੇ ਭਾਜੀ ਹੁਣ ਮੈਂ ਤੁਹਾਨੂੰ ਇਹ ਚੀਜ਼ ਆਪਾਂ ਕੰਟੀਨਿਊ ਅੱਗੇ ਕਰਦੇ ਪਹਿਲਾਂ ਤਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਯੂਟਿਊਬ ਚੈਨਲ ਬਾਰੇ ਵੀ ਦੱਸ ਦਿਓ ਕਿਉਂਕਿ ਪਰਮਿੰਦਰ ਸਿੰਘ ਨਾਮ ਸਾਰਿਆਂ ਨੂੰ ਪਤਾ ਵਾ ਬਟ ਆਈ ਥਿੰਕ ਤੁਹਾਡਾ ਯੂਟਿਊਬ ਚੈਨਲ ਤੇ ਨਾਮ ਡਿਫਰੈਂਟ ਆ ਤੇ ਸੌਂਗ ਦੇ ਵਿੱਚ ਵੀ ਡਿਫਰੈਂਟ ਆ ਉਹਦੇ ਬਾਰੇ ਪਲੀਜ਼ ਤੁਸੀਂ ਦੱਸ ਦਿਓ ਸੋ ਦੈਟ ਜੋ ਲੋਕ ਤੁਹਾਨੂੰ ਸਰਚ ਕਰਨ ਜਾਂ ਹੁਣ ਇਸ ਤੋਂ ਬਾਅਦ ਇੰਟਰਵਿਊ ਤੋਂ ਬਾਅਦ ਤੁਹਾਨੂੰ ਸਰਚ ਕਰਨਾ ਚਾਹੁੰਣ ਤਾਂ ਕਿਵੇਂ ਤੁਹਾਨੂੰ ਲੱਭ ਸਕਦੇ ਨੇ ਯੂਟਿਊਬ ਹਾਂਜੀ ਸਿੰਘ ਗਰੇਵਾਲ NZ ਮੇਰਾ ਯੂਟਿਊਬ ਦਾ ਪੇਜ ਆ ਆਲ ਟੁਗੇਦਰ ਵਿਦਆਊਟ ਸਪੇਸ ਹਾਂਜੀ ਹਾਂਜੀ ਆਉਣ ਵਾਲੀ ਪੀੜੀ ਨੂੰ ਜਾਂ ਆਉਣ ਵਾਲੇ ਜਿਹੜੇ ਹੁਣ ਅੱਗੇ ਬੱਚੇ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਉਹ ਵੀ ਤੁਹਾਡੇ ਵਾਂਗੂ ਚੰਗੀ ਸੋਚ ਰੱਖਦੇ ਆ ਕਿ ਮੈਂ ਆਪਣਾ ਜੇ ਪਰਸਿਊ ਕਰਨਾ ਕਰੀਅਰ ਤੇ ਮੈਂ ਸ਼ੁਰੂਆਤ ਜਿਹੜੀ ਆ ਜਾਂ ਆਪਣਾ ਜੋ ਜਿੱਦਾਂ ਵੀ ਸ਼ੁਰੂਆਤ ਕਰਨੀ ਮੈਂ ਧਾਰਮਿਕ ਲਾਈਨ ਨੂੰ ਲੈ ਕੇ ਹੀ ਕਰਨੀ ਆ ਹਾਂਜੀ ਉਹਦੇ ਬਾਰੇ ਤੁਸੀਂ ਦੱਸੋ ਕਿ ਤੁਹਾਨੂੰ ਕੀ ਔਕੜਾਂ ਆ ਸਕਦੀਆਂ ਉਹਨਾਂ ਨੂੰ ਜਾਂ ਤੁਹਾਨੂੰ ਕੀ ਆਈਆਂ ਇਸ ਲਾਈਨ ਦੇ ਵਿੱਚ ਤੇ ਜਾਂ ਫਿਰ ਤੁਹਾਨੂੰ ਕਿਹੜੇ ਚੈਲੰਜਸ ਦਾ ਸਾਹਮਣਾ ਕਰਨਾ ਪਿਆ ਕਿ ਜਿਹੜਾ ਮਤਲਬ ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਸਕਦਾ ਉਹਨਾਂ ਨੂੰ ਨਾ ਕਰਨਾ ਪਏ
हाँ जी बिल्कुल जी, चैलेंज तो यही है भी सिर्फ बस पार्टीबाजी होंगी है, होर ज्यादा कोई है नहीं। जे ही साडा धर्म थोड़ा जिहा इकट्ठे हो जाए तो उहदे सोने ते सुहागा। ते बाकी ये भी जिहड़े क्यों धार्मिक लैन वधिया है, शुरुआत जिन्हें गुरबाणी सिख के कीर्तन भी कर लिया ओहदे वर्गा सिंगर नहीं कोई हो सकता, क्योंकि वह सब तो औखा काम होगा। ते जदों शब्द बच्चे सीख लैंदे ने तां उहनां नूं प्रमोट करना साडा फर्ज है। जे हुण बच्चे वड्डे हो गए ने, हुण कुड़ियां 20-20 साल दियां, मुंडे 20-25 साल दे हो गए, जे उहनां नूं कोई प्लेटफॉर्म नहीं मिलदा प्रोग्राम करन दा जां कीर्तन करन दा, हना तां फिर मैनूं लगदा फिर उह बंद हो जांदे ने, स्टॉप हो जांदे ने। ते उहनां नूं उत्साहित करना फर्ज साडा बणदा, सिख कौम दा बणदा, संगतां दा बणदा। बिल्कुल, इन्होंने एक बड़ी वधिया गल कही है जी, जिहड़ा रागी सिंह जिहड़े हुंदे, जिहड़ा जिहड़े शब्द गुरबाणी सिख के अगे आउंदा ना इह लाइन दे विच, उहनूं कोई खास सिखण दी लोड़ नहीं पैंदी, क्योंकि जिहड़े जदों शब्द गुरबाणी सिखदे ना उहनां दे विच कोई सॉफ्टवेयर तुहाडे सुर नहीं बणाउंदे। ते इह बहुत वड्डी चीज़ आ। फॉर एग्जाम्पल आपां जे कुझ सुरीले ਸਾਡੇ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਨਾਲ ਤਾਂ ਰੂਹ ਭਿੱਜ ਜਾਂਦੀ ਜਿਨ੍ਹਾਂ ਦਾ ਕੀਰਤਨ ਸੁਣ ਕੇ, ਸਵਰਗਵਾਸੀ ਭਾਈ ਨਿਰਮਲ ਸਿੰਘ ਜੀ, ਉਹਨਾਂ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਜਿਹੜੇ ਰਾਗ ਜਿੱਥੋਂ ਤੱਕ ਉਹ ਬੋਲਦੇ ਸੀ ਜਾਂ ਉਹਨਾਂ ਦੇ ਸ਼ਬਦ ਸੁਣਦੇ ਸੀ ਆਪਾਂ ਸਾਰੇ ਜਣੇ, ਤਾਂ ਲੂੰਕੰਡੇ ਖੜੇ ਕਰ ਦਿੰਦੇ ਸੀ। ਅਤੇ ਭਾਜੀ ਬਿਲਕੁਲ ਤੁਹਾਡੀ ਸਹੀ ਗੱਲ ਆ। ਅਤੇ ਉਹਨਾਂ ਨੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਨਵੇਂ ਆਉਣਿਆਂ ਨੂੰ ਚੈਲੇਂਜਸ ਇਹੀ ਫੇਸ ਕਰਨੇ ਪੈਣਗੇ ਕਿ ਜਿਹੜੀ ਧੜੇਬਾਜੀ ਹੁੰਦੀ। ਹਾਂਜੀ ਹਾਂਜੀ। ਅਤੇ ਤੁਹਾਨੂੰ ਮਤਲਬ ਆਪਾਂ ਤਾਂ ਇਹੋ ਮੈਂ ਨਿਊਟਰਲ ਇੱਕ ਮੈਸੇਜ ਦੇਣਾ ਚਾਹਾਂਗੇ ਇੱਕ ਮੀਡੀਆ ਪਲੇਟਫਾਰਮ ਤੋਂ ਕਿ ਸਾਨੂੰ ਇਹੋ ਜਿਹੇ ਟੈਲੈਂਟ ਨੂੰ ਸਪੋਰਟ ਕਰਨਾ ਚਾਹੀਦਾ ਵਾ। ਅਤੇ ਹੁਣ ਭਾਜੀ ਦੇ ਨਾਲ ਗੱਲਬਾਤ ਸਾਨੂੰ ਸਮਾਪਤ ਕਰਨ ਦਾ ਸਮਾਂ ਆ ਗਿਆ ਹੈ ਜੀ, ਸਮੇਂ ਦੀ ਘਾਟ ਹੋਣ ਕਰਕੇ ਆਪਾਂ ਇਹਨਾਂ ਨਾਲ ਹੋਰ ਅੱਗੇ ਕੰਟੀਨਿਊ ਅਜੇ ਨਹੀਂ ਗੱਲ ਕਰਾਂਗੇ। ਅਤੇ ਅੱਗੇ ਜੇ ਸਬੱਬ ਬਣਿਆ ਰਿਹਾ ਤਾਂ ਆਪਾਂ ਭਾਜੀ ਦੇ ਨਾਲ ਇਹਨਾਂ ਦੇ ਨੈਕਸਟ ਆਉਣ ਵਾਲੇ ਪ੍ਰੋਜੈਕਟ 'ਤੇ ਵੀ ਆਪਾਂ ਇਹਨਾਂ ਨੂੰ ਜ਼ਰੂਰ ਮਿਲਾਂਗੇ। ਭਾਜੀ ਮੈਂ ਉਮੀਦ ਕਰਦਾ ਕਿ ਤੁਸੀਂ ਆਉਣ ਵਾਲੇ ਜਿਹੜੇ ਪ੍ਰੋਜੈਕਟਸ ਨੇ ਉਹ ਜਲਦੀ ਤੋਂ ਜਲਦੀ ਲੈ ਕੇ ਆਓ, ਅਤੇ ਜੇ ਕੋਈ ਪਲੈਨ ਦੇ ਵਿੱਚ ਹੈ ਵੀ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਤਾਂ ਪਲੀਜ਼। ਹਾਂਜੀ, ਮਹਾਰਾਜ ਦੀ ਕਿਰਪਾ ਦੇ ਨਾਲ ਸਰਦਾਰ ਊਧਮ ਸਿੰਘ ਦਾ ਗੀਤ ਮੈਂ ਕਰ ਰਿਹਾ। ਬੜੀ ਵੱਡੀ ਉਹਨਾਂ ਨੇ ਕੁਰਬਾਨੀ ਕੀਤੀ ਹੋਈ ਹੈ, ਜਿਹਦੇ ਬਾਰੇ ਜਿੱਦਾਂ ਭਗਤ ਸਿੰਘ ਜੀ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ, ਤੇ ਮੈਨੂੰ ਬੜਾ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਦੁਨੀਆਂ ਨੂੰ ਪਤਾ। ਪਰ ਊਧਮ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਆ ਜਿਹਦੇ ਬਾਰੇ ਜ਼ਿਆਦਾ ਕਿਸੇ ਨੂੰ ਪਤਾ ਨਹੀਂ, ਜਿਹਨਾਂ ਨੇ ਕਿੰਨਿਆਂ ਸਾਲਾਂ ਬਾਅਦ 20 ਸਾਲਾਂ ਬਾਅਦ 21 ਸਾਲਾਂ ਬਾਅਦ ਜਾ ਕੇ ਲੰਡਨ ਦੇ ਵਿੱਚ ਡਾਇਰ ਤੋਂ ਬਦਲਾ ਲਿਆ। ਤੇ ਉਹਨਾਂ ਦਾ ਮੈਂ ਹੁਣ ਜਿਹੜਾ ਨੈਕਸਟ ਸੌਂਗ ਆ ਉਹ ਕਰਾਂਗਾ, ਤੇ ਉਹਨਾਂ ਨੂੰ ਡੈਡੀਕੇਟ ਕਰ ਰਹੇ, ਉਹਨਾਂ ਨੂੰ ਡੈਡੀਕੇਟ ਕਰਾਂਗਾ। ਤੇ ਹੁਣ ਆਪਾਂ ਪਰਮਿੰਦਰ ਸਿੰਘ ਜੀ ਨੂੰ ਮਿਲਾਂਗੇ ਜੀ, ਜਦੋਂ ਇਹਨਾਂ ਦਾ ਉਹ ਸੌਂਗ ਆ ਜਾਊਗਾ ਤੇ ਕਰਾਂਗੇ ਉਹ ਸੌਂਗ ਬਾਰੇ ਵਿਚਾਰ ਵਟਾਂਦਰਾ। ਉਦੋਂ ਤੱਕ ਲਈ ਸਾਨੂੰ ਸਾਰਿਆਂ ਨੂੰ ਇਜਾਜ਼ਤ ਦਿਓ ਜੀ, ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਥਰਸਡੇ ਸ਼ਾਮੀ 7 ਵਜੇ ਤੁਹਾਡੇ ਆਪਣੇ ਚੈਨਲ ਡੇਲੀ ਖਬਰ ਦੇ ਉੱਤੇ, ਤੁਹਾਡੇ ਆਪਣੇ ਸ਼ੋਅ ਦਾ ਟੈਲੈਂਟ ਕੈਫੇ ਦੇ ਵਿੱਚ। ਸਤਿ ਸ਼੍ਰੀ ਅਕਾਲ।